وليًا وحافظًا وقائدًا وناصرًا ودليلًا وعينًا. اتا تسكن هو الرزق طوعًا وتمتعه فيها طويلا. الہی پورا شوب دور وچ مومنین دی محافظت فرما. آمین. ملت دے اسیران نو رہائی عطا فرما. بانیان سامعین حاضرین دی توفیقات وچ اضافہ فرما. مرحومین دے درجات بلند فرما. الہی یوسف سیدہ ولی العصر امام زمن حجت القائم دے ظہور تاجیل فرما. آمین. ساری اکھاں نو امام زمانہ دی زیارت دے قابل بنا. الہی بانی مجلس دے سامعین مجلس دے مرحومین دے درجات بلند فرما. یا رب محمد و آل محمد صلی علی محمد و آل محمد واجل فرج آل محمد. بارہویں آقا دی آمد و سلامتی دی خاطر بلند صلوات. اپنے شرعی حاجات دی تکمیل واسطے خندہ پیشانی نال صلوات. اللہم صلی اللہ. أعوذ بالله من الشيطان الرجيم. بسم الله الرحمن الرحيم. الحمد لله الذي نور قلوبنا السلام اشرف الانبیاء والمرسلین نبی ذات سلمان صاحب داو جمال ملا اسمه مقدس منور مرفوع منقوش في الله والقلم احمد المصطفى سلمى. تھکی تھکی صلوات پڑھتے پہ ان شاء اللہ خیر. السلام علی وزیر ہی و خلیفت ہی و ابن عمہ علی ابن ابی طالب امیر المومنین نعرہ حیدری. یا علی مشکل کشا علی زینت المسجد والمنبر فاتح الوحد والبدر والحنین وبیر العلم ابی الحسن والحسین قدائی تا وسدی آئی جڑے رو پے ہوئے تو اللہ عزت لیتی ہے. بسم اللہ کرا
जेड़े उम्मत नुखरीते अज ही कब्र च बेचैन आदिए नहीं भुलदा तेरा भजदे घोड़े तुलाना मां हुसैन दी तुहारियां नस्लां नूं कायम दा मोहताज ना बनाए जेड़े उम्मत दुख दिते असलात व सलाम अला सय्यदतिल जलीलतिल मखदूमतिल मजलूमतिल मैरूमत अलमिराज अबिया मिंबारी बाबे दा रो रो के बैठा दे उठी सांब कचावे चाचा भेणी दे जिन्हें करबला डिठी है ना नौकर दी सत्तर सुनाए समझाए भाई जान बड़ा अदा बालियां सत्तर मसाहिब खैरात तुहाडा बहवनण सलाम है सुबह दी मजलिस शुरू है अल्लाह तुहाडे और बानी मजलिस दी तौफीका ते इजाफा फरमावे भाई ने यार 23 साल दा बुढ़ा करबला बारह मुरब्बा मील रियासत चाहे मिट्टियां ते बह के रोवण वाले मोमनो इत्था आई मकतल हर बीबी आई है कई वारे दी कबर ते गई है कई भीरा दी कबर ते गई है कई पुत्र दी कबर ते गई है 23 साल दा बुढ़ना टुरदा उठा है जिथे अलमाला चाचा सुतो है पता केड़ा मोमिन जंदी हाय ना निकल सी चाचे दी कबर ते नहीं कमजोर शाजी बह गई है आदे चाचा कबर तू बाहर मैं बारा वलाया सुनान आलिया केड़ी है ते रो रो के बैठा दे उठी जांब कचावे चाचा भेणी दे ते मैं दखा गई जिगार बजारे हाई इतनी भीड़ बाजार दे विच नाल टुर संग दे छुतार सवार अगली गल एडी दुखी है कमाल शायर सत्तर लिखे पीर इसरार शाह जी रो रो के बैठा दे चाचा कह दे समाज ये रोंदा क्यों याद है रोना तके करा उस भीड़ दे वेच टोरे शिमरने पैदल ते मेरे थके होए परदादारे रहिए बागी आधी मैं कुमत नाने दी मेरा वतन ते वन्यान बिस्मिल्लाह कर और ये बागी आदी उम्मत नाने दी मेरा वतन ते वन्यान इनकार रोपे हो बाद ही समझो मैं आप ही पढ़ना है भाई ये निथा बानी दी हैसीयत च है यार भाई जिंदगी होवे प्यार कर देन मोहब्बत कर देन तुहारी जिंदगी होवे साल रही उम्मत दी मेहमान यकीनन मेरे सामने तो सारे अरमान ही बैठे हैं ये ढेर रो रहे हैं औखा मले रोमना के भी आदा साल उम्मत दी मेहमान रही शाजी मेहमान आवे ना तो मेजबान कदर कर देन ए पहले मेहमान हैं जो जख्मी हैं तो जख्मी रही हैं थकी हुई हैं तो सुतियां कोई नहीं
ਜਿਨ੍ਹਾਂ ਦੀ ਹੁਣ ਤੱਕ ਹਾਇ ਨਹੀਂ ਨਿਕਲੀ, ਆਪਣਾ ਸ਼ਹਿਰ ਨਾ ਇਸ ਕਾਤਿਲ ਦੇ ਸ਼ਹਿਰ 'ਚ ਇੱਕ ਸਾਲ ਬੀਬੀ ਰਹੀ। ਇੱਕ ਦੁਆ ਮੰਗਦਾ ਸ਼ਾਹ ਜੀ, ਬਈ ਜਾਨ ਜਿਹੜੇ ਮੂਮਿਨ ਨਹੀਂ ਗਏ, ਝੋਲੀਆਂ ਫੈਲਾਓ, ਹੱਥ ਖੋਲੋ, ਮਾਲਿਕ ਇੱਕ ਦਫ਼ਾ ਹੀ ਨਾ ਲੋਕਾਂ ਨੂੰ ਸ਼ਾਮ ਲਿਖਾ। ਆਮੀਨ। ਇਹ ਲੋਕ ਧੀਆਂ ਮਹਿਣਾ ਗਿਣ ਕੇ ਸ਼ਾਮ ਮੰਨਣ, ਬਹੁ ਔਖੀ ਸ਼ਾਮ ਦੀ ਨਗਰੀ ਆਈ। ਇਸਰਾਰ ਸ਼ਾਹ ਜੀ ਤੁਸਾਂ ਗਏ ਹੋ, ਮੈਂ ਸੁਣਦਾ ਪੜ੍ਹਨ ਵਾਲੇ ਆਦੇ ਮੂਮਿਨ ਦਾਵਾ ਕਰਕੇ ਆਦੇ ਜੋ ਸ਼ਾਮ ਵਿੱਚ ਮੈਂ ਪਰਦੇਦਾਰਾਂ ਦੇ ਸਰਾਂ ਤੋਂ ਚਾਦਰਾਂ ਲਹਾ ਦਿੱਤੀਆਂ, ਮੌਲਾ ਸ਼ਿਫਾ ਦੇਵੇ। ਯਕੀਨ ਕਰੋ ਬਹੁ ਔਖੀ ਨਗਰੀ ਹੈ ਸ਼ਾਮ। ਮੌਲਾ ਦੇ ਮਦਾਨ ਭਾਈ ਆਵੇ ਦਾ ਦਿਨ ਸ਼ਾਮ ਤਾਂ ਖਾ ਗਈ ਹੈ ਨਾ ਲੀਦੀਆਂ ਦੀਆਂ ਮਿੱਟੀਆਂ 'ਤੇ ਬਹਿ ਕੇ ਰੋਮਣ ਵਾਲੇ ਮੋਮਨੋ, ਸ਼ਾਮ ਵਿੱਚ ਇਹਦਾ ਹੌਸਲਾ ਹੀ ਬੰਦਿਆਂ ਦਾ ਨਹੀਂ ਰਹਿੰਦਾ। ਜਦ ਪਰਦੇਦਾਰ ਆਪਣੇ ਗੁਜ਼ਰਦੇ ਪਏ ਹਨ ਅਤੇ ਕਾਫਲੇ ਦੇ ਲੋਕ ਦੇਖਣ ਬੰਦਾ ਦੇ ਮਰ ਵੰਜਾ ਅਤੇ ਪਰਦਾਦਾਰ ਬਾਜ਼ਾਰ ਨਾ ਘੇਨਾ ਵਾ, ਤੇਰੀ ਮੇਰੀ ਹਕੀਕਤ ਕਿਆ ਹੈ, ਜਿਹਦੇ ਨਾਲ ਮਾਂ ਬਗੈਰ ਬੁਰਕੇ ਦੇ ਆਈ, ਕਮਰ ਝੁਕੀ ਹੋਈ ਆਈ, ਰਾਹ ਨਾ ਹੀ ਲੱਭਦਾ, ਪੁੱਤਰ ਨੂੰ ਨਹੀਂ ਫਿਰਾਨ ਮੁਖਾਤਿਬ ਹੋ ਕੇ ਆਦੀਏ, ਕੁਰਾਨ ਪੜ ਮੇਰੇ ਸਰ ਤੇਰੀ ਦਾ ਕੋਈ ਨਹੀਂ, ਬਦਮਾਸ਼ਾਂ ਦੀ ਭੀੜ ਹੈ। ਕਿਆ ਬਾਤ ਹੈ, ਤੁਹਾਡੀ ਸੋਹਣੀ ਹੈ ਨਿਕਲ ਗਈ ਮਿਰੀਆਂ 'ਤੇ ਬਹਿ ਕੇ ਰੋਵਣ ਵਾਲੇ ਮੋਮਨੋ, ਕਬਰ 'ਚ ਪਤਾ ਲੱਗਣਾ ਗਰੀਬ ਦੀ ਗੁਰਬਤ 'ਤੇ ਰੋਵਣ ਦਾ ਸਵਾਬ ਕਿਆ। ਸਾਲ ਮਹਿਮਾਨ ਰਹੀ ਮੇਰੀ ਸ਼ਹਿਰ ਨੂੰ, ਜਦੋਂ ਸ਼ਾਮ ਨੂੰ ਨਾ ਬਗੈਰ ਕੰਬਲ ਦੇ ਬੰਦੇ ਨਹੀਂ ਬਹਿ ਸਕਦੇ, ਹੀਟਰ ਜਲਦੇ ਪਏ ਹੁੰਦੇ ਬੰਦੇ ਬੰਦ ਕਮਰੇ 'ਚ ਬਗੈਰ ਚਾਦਰ ਕੰਬਲ ਦੇ ਨਹੀਂ ਬਹਿ ਸਕਦੇ। ਮੈਂ ਪੁੱਛਦਾ ਕਿ ਜਿਤਨੇ ਆਜ਼ਾਦਾਰ ਸਾਈ ਚਾਵਨ ਕਬੀਰ ਵਾਲਾ ਖਾਨੇਵਾਲ ਮੁਲਤਾਨ ਤੋਂ ਜਿਤਨੇ ਆਏ ਬੈਠੇ ਹੋ, ਜਿੱਥੇ ਬੰਦੇ ਬਗੈਰ ਕੰਬਲ ਦੇ ਬੰਦ ਕਮਰਿਆਂ 'ਚ ਨਹੀਂ ਬਹਿ ਸਕਦੇ, ਜਿਹੜੀ ਸਾਲ ਰਹੀ ਹੈ ਬੁਰਕਾ ਐਸ, ਬੋਲੋ ਮੇਰੀ ਗੱਲ ਦਾ ਜਵਾਬ ਦੇ ਦੇ ਮੈਂ। ਅੱਜ ਵੀ ਮੇਰੇ ਆਕਾ ਦਾ ਸਲਾਮ ਹੈ, ਫਰਮੈਂਦਨ ਸਲਾਮ ਹੈ ਮੇਰਾ ਉਹਨਾਂ ਪਰਦੇਦਾਰਾਂ 'ਤੇ ਜਿਨ੍ਹਾਂ ਦੇ ਚਿਹਰਿਆਂ ਦੇ ਰੰਗ ਬਦਲ ਗਏ ਐਨ ਮੌਸਮ ਦੇ ਤਗੈਰ ਤਬਦਲ ਦੀ ਵਜ੍ਹਾ ਤੋਂ। ਮਿੱਟੀਆਂ 'ਤੇ ਬਹਿ ਕੇ ਰੋਣ ਵਾਲੇ ਲੋਕੋਂ, ਬਈ ਨੁਸਰਤ ਖਾਨ ਪਤਾ ਨਹੀਂ ਕਿਹੜਾ ਹੌਸਲਾ ਹੈ ਬੀਬੀ ਦਾ, ਭੱਟੀ ਸਾਹਿਬ ਦੇ ਦਰਜਾਤ ਬੁਲੰਦ ਹੋਵਨ। ਉਹ ਫਰਮੈਂਦੀਆਂ ਜ਼ੰਜੀਰ ਥੱਕ ਗਏ, ਫਰਦਨ ਫਰਦਨ ਕਿਨਾਂ ਦੀ ਹੈ ਨਹੀਂ ਨਿਕਲੀ, ਉਹ ਟਸਤ ਮਸ ਨਹੀਂ ਥੈ, ਮੇਰੀ ਸੈਣ ਦੇ ਜ਼ੇਵਰ ਸੌਖੇ ਨਾਇਨ ਲੱਥੇ ਆਦਿਆਂ, ਜ਼ੰਜੀਰ ਥੱਕ ਗਏ ਨਾ ਥੱਕੀਆਂ ਅਲੀ ਦੀਆਂ ਦੀਆਂ। ਹਾਲਾਤ ਕਿਆ ਬਣੇ ਦਮਿਸ਼ਕ ਦੇ, ਚੁੱਕ ਮੇਰੀ ਸੈਣ ਦਾ ਬਾਜ਼ਾਰ 'ਚ ਖੁਤਬਾ ਖਾ ਗਏ, ਇਵੇਂ ਨਾ ਹੀ ਆਖ ਸੱਦਾਮ ਮਲੂਨ ਨੇ, ਇਹ ਮਲੂਨ ਆਖਿਆ ਹੀ ਅਗਰ ਮੈਂ ਆਉਂਦਾ ਨਾ ਕਰ ਬਲਾ, ਮੈਂ ਸਭ ਤੋਂ ਪਹਿਲੇ ਭੇਣ ਮਰਾਈ ਆ, ਚੁੱਕੇ ਭਰਾ ਦੇ ਹੌਸਲੇ ਨੂੰ ਫਿਕਰ ਨੂੰ ਜ਼ਿੰਦਾ ਕਰਨ ਵਾਲੀ ਭੇਣ ਹੈ ਯਜ਼ੀਦੀ ਯਜ਼ੀਦ ਮਲੂਨ, ਤੂੰ ਗਲਤੀ ਥਈ ਆਈ, ਬਹੁਤ ਬੜੀ ਗਲਤੀ, ਅਲੀ ਦੀ ਧੀ ਨੂੰ ਬਾਜ਼ਾਰ ਲੈ ਕੇ ਦਰਬਾਰ ਫਿਰਾ ਕੇ ਜਿੱਥਾ ਖੂਨੇ ਹੁਸੈਨ ਦੇ ਛੀਂਟੇ ਨੈਣ ਪਹੁੰਚੇ ਉੱਥੇ ਬਗੈਰ ਚਾਦਰ ਦੇ ਪਹੁੰਚ ਗਈ, ਔਰ ਕਾਤਲਾਂ ਦੇ ਸ਼ਹਿਰ 'ਚ ਗਈ ਹੈ। ਸਾਦਾਤ ਹਾਲਾਤ ਕਿਆ ਹਨ, ਐਸੇ ਹਾਲਾਤ ਬਣ ਚੁੱਕੇ ਹਨ ਜਿਹਨਾਂ ਔਰਤਾਂ ਮੇਰੀ ਸੈਣ ਕੋ ਪੱਥਰ ਮਾਰੇ ਹਨ, ਉਹ ਔਰਤਾਂ ਜਿਹੜਾ ਘਰ ਵੱਲਦੀਆਂ ਦੀਵਾਰਾਂ ਨਾਲ ਮੱਥੇ ਲਾ ਬਣਦੀਆਂ। ਸ਼ਾਹ ਜੀ ਵਾਰਿਸ ਪੁੱਛੇ ਨਾ ਤੁਸਾਂ ਕਿਉਂ ਰੋਣੀ ਹੋ, ਆਖੇ ਨਾ ਤੋ ਕੋਈ ਸ਼ਰਮ ਨਹੀਂ ਆਇਆ, ਤੁਸਾਂ ਆਖੇ ਬਾਗੀ ਦੀ ਭੇਣ, ਬਾਗੀ ਇਵੇਂ ਆਉਂਦੇ ਧੜ ਕਰ ਬਲਾਏ ਸਰ ਸ਼ਾਮ ਆਏ, ਜਿਹੜਾ ਰਾਹ ਨਾਈ ਲੱਭਦਾ, ਜਿਹੜੀ ਕੁੱਠੇ ਫਿਰਾ ਨੂੰ ਆਦੀਏ, ਕੁਰਾਨ ਪੜ ਮੈਂ ਕੋ ਲੋਕ ਰਾਹ ਨਹੀਂ ਪੈ ਦੇਂਦੇ। ਉਹ ਤਾਂ ਨਮਾਜ਼ੀ ਦੀ ਭੇਣ ਆਈ ਘਰ ਦੀ ਸਰਬਰਾਏ ਔਰਤ, ਬੋਲੋ ਮਾਲਿਕ ਮਰਦ ਨਹੀਂ ਘਰ ਦਾ, ਤੁਹਾਡੀ ਸਾਰੀ ਡਿਊਟੀ ਹੈ
ਰਿਜ਼ਕ ਦਾ ਇਹਤਮਾਮ ਕਰਨਾ, ਘਰ ਦੀ ਮਾਲਕ ਮਸਤੂਰ ਹੈ। ਉਹ ਮਿੱਟੀਆਂ 'ਤੇ ਬਹਿ ਕੇ ਰੋਵਣ ਵਾਲੇ ਮੋਮਨੋ, ਕੋਸ਼ਿਸ਼ ਕਰਦੇ ਹਨ ਜ਼ਿੰਦਾਨ ਦੇ ਦਰ 'ਤੇ ਕੋਈ ਬੱਚਾ ਨਾ ਮੰਨੇ, ਜੋ ਇਹਨਾਂ ਦੀ ਤਕਰੀਰ ਇਹਨਾਂ ਦੇ ਖੁਤਬੇ ਖਾ ਗਏ ਹਨ। ਜ਼ਿੰਦਾਨ ਦੇ ਦਰਵਾਜ਼ੇ 'ਤੇ ਪਾਰੇ ਆਉਂਦੇ ਹਨ, ਮਜਬੂਰੀ ਆਉਂਦੀ ਆਈ ਜੋ ਪਿਓ ਪੁੱਤਰ ਇਕੱਠੇ ਬਾਂਧਦੇ ਹਨ। ਕਿਹੜੀ ਮਜਬੂਰੀ ਆਈ ਬੋਲੋ, ਜ਼ੇਵਰ ਇੱਕਾ ਹੀ ਗੱਲ ਡੂ ਹੈ ਸ਼ਾਹ ਜੀ, ਮਿੱਟੀ 'ਤੇ ਬਹਿਣਾ ਪਿਓ ਪੁੱਤਰ, ਔਰ ਇਤਨਾ ਪਿਆਰ ਆਈ ਜਿਹੜੇ ਧੀਆਂ ਵਾਲੇ ਬੈਠੇ ਹੋ, ਇਮਾਮ ਹੁਸੈਨ ਅਲੈਹਿ ਸਲਾਮ ਨਾਲ ਜਿਵੇਂ ਆਲੀਆ ਨੂੰ ਮੁਹੱਬਤ ਆਈ ਨਾ, ਉਨੇ ਮਾਸੂਮਾਂ ਨੂੰ ਪਿਆਰ ਆਈ ਇਮਾਮ ਸੱਜਾਦ ਅਲੈਹਿ ਸਲਾਮ ਨਾਲ। ਆਲਮਦੀਨ ਨਹੀਂ ਮੁਝ ਤਹਿਦੇ, ਦੀਵਾਰਾਂ ਜ਼ਿੰਦਾਨ ਦੀਆਂ ਸਲਾਖਾਂ ਪਕੜ ਖੜਦੀਆਂ ਆਈ, ਅਤੇ ਮੇਰੀ ਸੈਨ ਦੇਖਿਆ ਭਿਰਾਦ ਦੇਖਿਆ ਅਤੇ ਦੁਆ ਮੰਗਿਆ, ਕਦਾਂ ਹੀ ਤੇਰੀ ਰੱਤ ਰੁਕ ਵੈਸੀ, ਬੱਚੇ ਆ ਖੜੋਵੇਂ ਨਾ ਅਤੇ ਜਿਹੜਾ ਘਰ ਵਾਪਸ ਵੱਲਦੀਆਂ ਹਨ। ਮਾਵਾਂ ਪੁੱਛੇ ਨਾ ਤੁਸਾਂ ਕਿਉਂ ਰੁਨੇ ਹੋ, ਆਖੇ ਨਾ ਤੁਸਾਂ ਆਖਾਈ ਬਾਗੀ, ਉਹ ਜਿਹੜੇ ਬਾਜ਼ਾਰ 'ਚੋਂ ਗੁਜ਼ਰੇ ਹੈਂ, ਅਸਾਂ ਦੇਖ ਹੈਂ ਜ਼ਿੰਦਾਨ 'ਚ ਅਜੋਂ ਜ਼ਖਮੀ ਕੈਦੀਆਂ, ਅਜੋਂ ਉਹਨਾਂ ਦਾ ਖੂਨ ਬੰਦ ਨਹੀਂ ਥਿਆ, ਚੂੰਕਿ ਭੈਣ ਦੇ ਕੰਨਾਂ ਦਾ ਖੂਨ ਅੱਜ ਤਾਈਂ ਬੰਦ ਨਹੀਂ ਥਿਆ, ਆਲੀਆ ਦੇ ਸਰ ਦਾ ਖੂਨ ਬੰਦ ਨਹੀਂ ਥਿਆ। ਉਲਮਾ ਪੇ ਲਿਖ ਦਿਨ ਮੈਂ ਨਾ ਖੜਾ ਦਾਂ, ਇਮਾਮ ਸੱਜਾਦ ਦਾ ਖੂਨ, ਪੰਜ ਖੂਨ ਹਨ ਜਿਹੜੇ ਬੰਦ ਨਹੀਂ ਥੇ, ਬੋਲੋ, ਨਬੀ ਦੀ ਧੀ ਦੇ ਪਹਿਲੂ ਦਾ ਖੂਨ ਬੰਦ ਨਹੀਂ ਥੇ। ਰੋਵਣ ਵਾਲੇ ਮੋਮਨੋ, ਇਹ ਬੱਚੇ ਜਿਹੜਾ ਘਰ ਵੱਲਦੇ ਹਨ, ਮਾਵਾਂ ਪੁੱਛਣਾ ਤੁਸਾਂ ਕਿਉਂ ਰੁਨੇ ਹੋ, ਆਖੇ ਨਾ ਮਾਂ ਤੁਸਾਂ ਅੱਖਾਂ ਹੀ ਬਾਗੀ ਹਨ। ਆਖਿਰ ਮਾਂ ਦੀ ਮਮਤਾ ਬੱਚਿਆਂ ਕੋ ਚਾ ਖੜੇ ਨਾ, ਹਾਂ ਨਾਲ ਕਿਨਾਂ ਨੂੰ ਲਾ ਆਉਂਦੀਆਂ ਹਨ, ਕਿਨਾਂ ਦੀ ਉਂਗਲੀਆਂ ਨੱਪ ਖੜੇ ਨਾ, ਅਤੇ ਹੁਸੈਨ ਬਾਦਸ਼ਾਹ ਦੀ ਧੀ ਤੋਂ ਦੇਖ ਕੇ ਮੁਖਾਤਬ ਥੀਂਦੀਆਂ ਹਨ ਸੱਜਾਦ ਮੌਲਾ ਦੇ, ਚੂੰਕਿ ਘਰ 'ਚ ਜਿਹੜਾ ਵੱਡਾ ਹੁੰਦਾ ਨਾ ਉਹਦੇ ਨਾਲ ਮੁਖਾਤਬ ਹੋਵੀਂਦੇ, ਪੁੱਛੇ ਨਾ ਤੁਹਾਡੇ ਵਤਨ ਕਿਹੜੇ। ਮੇਰੀ ਸੈਣ ਜਵਾਬ ਦੇਵੇ ਆ, ਪੁੱਛਦੀਆਂ ਫਿਰਾ ਤੂੰ ਐਨ, ਜਵਾਬ ਭੈਣ ਲੈਂਦੀ ਆਈ, ਪੁੱਛੇ ਨਾ ਤੁਹਾਡਾ ਵਤਨ ਕਿਹੜੇ। ਰੋ ਕੇ ਹੁਸੈਨ ਦੀ ਧੀ ਆਖਿਆ, ਕਦਾਂ ਹੀ ਮਦੀਨੇ ਦੇ ਵਸਦੇ ਹਾਸੇ। ਅੱਲਾ ਜਾਣੇ ਕਿਹੜਾ ਮੋਮਿਨ ਜਾਂਦੀ ਸੱਤਰ 'ਤੇ ਹਾਏ ਨਾ ਨਿਕਲ ਸੀ, ਜਵਾਨੀ ਮਾਣੇ ਹੱਥ ਖੋਲ ਲਏ, ਜ਼ਿੰਦਗੀ ਹੋ ਵੀ ਹੱਥ ਖੋਲ ਲਿਓ, ਮੈਂ 4-17 ਤੁਹਾਡੇ ਹਵਾਲੇ ਕਰਨ ਲੱਗਾ। ਸ਼ਾਹ ਜੀ ਪੁੱਛੇ ਨਾ, ਕਹਿੰਦੇ ਕੋਲ ਪੁੱਛਦੀ ਹਨ, ਫਿਰ ਆਹ ਕੋਲ ਜਵਾਬ ਭੇਣ ਲੈਂਦੀ ਆਈ। ਹੁਣ ਸ਼ਾਹ ਜੀ ਭੇਣ ਤੋਂ ਪੁੱਛੇ ਨਾ, ਵਤਨ ਕਦਾਂ ਵੰਡਣੇ। ਬੀਬੀ ਸਰ ਝਿੱਕਾ ਕਰਕੇ ਆਖਿਆ, ਸਵਾਲ ਮੇਰੇ ਮੁਤਲਕਾ ਨਹੀਂ, ਇਹ ਮੇਰੇ ਵੀਰ ਦੇ ਮੁਤਲਕਾ ਹੈ। ਪੁੱਛੇ ਨਾ ਫਿਰਾ ਕੋਲ ਕਦਾਂ ਵਤਨ ਵੰਡਣੇ। ਸੈਦ ਹੌਲੇ ਹੌਲੇ ਆਖਿਆ, ਉਹ ਵੇਲੇ ਪੁੱਛਾ ਹੈ ਜਦਾਂ ਇਹ ਨੱਖੜੀ ਹੋਵੇ, ਕਬਰ 'ਚ ਪਤਾ ਲੱਗਣਾ ਗਰੀਬ ਦੀ ਗੁਰਬਤ 'ਤੇ ਰੋਵਣ ਦਾ ਸਬਬ ਕਿਆ ਹੈ। ਔਖਾ ਮਲ ਯਕੀਨ ਕਰੋ, ਦੁਨੀਆ ਖਰਚ ਕਰਦੀ ਹੈ ਕਰੋੜਾਂ ਮੁਸਕਰਾਵਣ 'ਤੇ, ਇਹ ਅਰਬਾਂ ਖਰਚ ਕਰਦੀ ਹੈ ਕੌਮ ਰੋਵਣ 'ਤੇ। ਪੁੱਛੇ ਨਾ ਫਿਰਾ ਕੋਲੋਂ ਕਦਮ ਵਤਨ ਵੰਡਣੇ, ਸੈਦ ਆਖਿਆ ਜਦਾਂ ਇਹ ਨਾ ਖੜੀ ਹੋਵੇ। ਔਰਤਾਂ ਆਖਿਆ, ਵੇਲੇ ਰਤ ਰੋਵਣ ਵਾਲੇ ਨਾ ਰੁਆਓ, ਇੰਤਜ਼ਾਰ ਕਰੋ, ਉਹ ਵੇਲੇ ਪੁੱਛਣਾ ਜਦਾਂ ਇਹ ਨਾ ਖੜੀ ਹੋਵੇ। ਕੁਛ ਅਰਸੇ ਬਾਅਦ ਦਮਿਸ਼ਕ ਦੀਆਂ ਔਰਤਾਂ ਖੜੀਆਂ ਬਿਮਾਰ ਕੋਲ, ਪੁੱਛਣ ਬਿਮਾਰ, ਇਤਫਾਕਾਂ ਨਾਲ ਤੇਰੀ ਭੈਣ ਦਰਵਾਜ਼ੇ 'ਤੇ ਕੋਈ ਨਹੀਂ, ਜਲਦੀ ਰਸਾ, ਮੈਂ ਤਾਂ ਸੁੱਤੀ ਹੋਈ, ਆ ਖੋਲ ਵੰਨੇ। ਜ਼ਿੰਦਾਨ ਦੇ ਦਰਵਾਜ਼ੇ 'ਤੇ ਆ ਖੜੇ, ਸਈਆ ਦਾਦਾ ਫਿਕਰ ਨਾ ਕਰੋ, ਕੋਈ ਨਹੀਂ। ਔਰਤਾਂ ਇੱਕ ਬਈ ਦੇਖ ਕੇ ਅਧੀਨ, ਆਓ ਸਵਾਲ ਕਰੀਏ ਭੈਣ, ਸ਼ਾਇਦ ਵਤਨ ਲੱਗੀ ਗਈ ਹੋਵੇ। ਸਰੋ ਕੇ ਆਖਿਆ, ਜੇ ਵਤਨ ਵੰਡਣਾ ਆਉਂਦਾ ਉਸ ਤੋਂ ਵਧੀਆਂ ਪਰਦੇਦਾਰ ਅਜੇ ਹੀ ਜ਼ੇਵਰ ਪਾਈ ਬੈਠੀ ਹਨ। ਔਰਤਾਂ ਵੱਲ ਸਵਾਲ ਕਰਕੇ ਆਖੇ ਨਾ, ਬਿਮਾਰ ਰੋਨੇ ਦਸੈਂਦਾ ਨੇ, ਭੈਣ ਕਿਨ ਗਈ। ਸੈਦ ਆਖਿਆ, ਮਰ ਗਈਏ, ਜਿਹਦਾ ਪੱਥਰ ਦਾ ਜਿਗਰ ਹੈ ਉਹਦੇ ਨਾਲ ਤੱਕੀ ਕਿਆਮਤ ਦੀ ਬਾਤ ਨਹੀਂ। ਔਰਤ ਆਖੇ ਨਾ, ਭੈਣ ਮਰਿਆ, ਲੋਕ ਮੁਸਾਫਿਰੀ ਮਰੇ ਮਨਾਦੀ ਨਿਦਾ ਦਿੰਦੇ, ਬੇਸ਼ੱਕ ਮੁਸਾਫਰਾਂ ਵਾਲੇ ਕਬਰਿਸਤਾਨ ਹੀ ਦਫਨ ਕਰਦੇ ਨੇ, ਭੈਣ ਤੇਰੀ ਦੁਨੀਆ ਤੋਂ ਟੁਰੀਏ। ਅਸਾਂ ਤਾਂ ਐਲਾਨ ਨਹੀਂ ਸੁਣੇ, ਸੁਣਸੇ ਸੱਤਰ
मेरे इमाम आखे ना घर वन्याए जदा रात दे वक्त वारस घर वलेन उन्होंने कोल पुछाए जदा जुम्मा पढ़ के वल्ले आए कोई मुसाफिर हथा ते गनड़ी लई खड़ाई सैया दादा गनड़ी नाई में भेण दा जनाजा चाई खड़ा है लोग हसदी हैं आफरीन मरहबा मरहबा बा हुसैन दी तुरी नस्ल नु कहंदा यार मोहताज न बणै बिस्मिल्लाह करा कमाल गिरिए दा तुरा रंगे जी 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 जवानी माण जी मैं नौ करा बिस्मिल्लाह करा तुरी हाइन दी वजह तुजो पढ़न वाले दी इज्जत सादात मोमिनीन जदा औरतां वलियां भाई न यार घबरावण दी लोड़ नहीं इत्थे सारे बानी दी हैसियत आंदे तुहाडे नाल कोई भी नाराज नहीं थींदा तुस प्यार इतना करदे हो वैण करके रोवण वाले लोगों औरतां घर बन के दीवाना नाल मत्थे लावे न एक तो ये वजूहात जी जी गल सुनी वे भाई दी वादे ने एरी मजलूमा आई जो जेंदे कफन ता नाइस मिले हत्ता आजाद होंदे क्या बात है तुम्हारी जिंदगी सुभान अल्लाह ये दुखी पर होंदे सलाम है तुसा लोगों को जेड़े जिक्र दी जीनत बने बैठे हो बोलो कोई मेरा जोर तो नहीं ना रो सकदे तो क्या मैं को नाराज थी मनाई या मैं क्या जाकरी छोड़ देवनी है नहीं तुस सारी जिंदगी जिक्र सुनना है अस सारी जिंदगी जिक्र ही करना है लेकिन कमाल तुस पुरसा दिते वैण करके रोवन वाले मोमनो और तेले देखे ना भाई बह वाणी थी अजय तो मैं खड़ा मेरे बाद भाई पढ़ना है ओ भाई बह वाणी थी मैं लाशा तो जिंदगी उन्हें तुस पढ़ना तो मैं अपनी मर्जी ते आ गया हूं तो मैं थी दो घंटे पढ़ी वैसा नबानी मैं गल कहीं कर सकता मैं जरा मजमून छेड़ी खड़ा मैं दो घंटे ही पढ़ सकता लेकिन मजबूरी है मैं भाई नाल वादा कर खड़ा भाई नुसरत नाल जो मैं जल्दी जिंदगी उन्हें मैं साहेब ये पहले आ गए करो मैं थी दो घंटे ही इस तरह पढ़ी रखा न मैं नबानी हटकना ना तुस लोग हटकना मैं मदीने तक लगा वन्या तो अढ़ाई घंटे का मजमून मैं चुके ये सारिया गल्ला प्यो दी गोद तो बह के जड़ियाँ सीखिया ना अस के होर मिजाज की जाकर लिठी है तो वत किसी होर मिजाज की रखनी है बोलो चुके वारिस होने ना मालिक होने जेकर देवा चलो इसलाह जरूरी है इसलाह वास्ते मैं सत्ता राखी असा नौ सौ जिक्र होसी तुस नौ सौ जिक्र होसी कुरान की कसम बंदे कबर च सुते जिंदा नाम अज ही आवे तो रही या मजलसा बन वनी के ख्याल है हूं दे डाह च पड़न तो कुरान की कसम है वह एक जाकिर की बराबरी नहीं कर सकते कुरान की कसम है बड़े बड़े लोग हैं जिन्हां दियां सत्रां अज ही पहाड़ तो वजनी ने भाई नुसरत अब्बास तू सर रोना पे मैं भट्टी साहब की सत्र नहीं आखी जंजीर थक गए न थकियां अली दियां दियां हैं बोलो बस वैण शुरू करन वाला हालात ऐसे बन गए एक तो रियासतों चु लोग एहतजाज शुरू कर दिते उन्हें आखे पता करो मुहम्मद दियां धियां किथे कह दें शाजी मैं सबब पे पढ़दा रिहाई दा मुहम्मद दियां धियां किथे कह दें लोग फरदन फरदन जिंदान डिठे बाजार डिठे दरबार डिठे किना आखे सफर च मुक गई अच्छा जेडे हैरान हो कि मेरी नौकर दी सत्तर सुनी वे अल्लाह तुनु लै वे भाई नुसरत इकट्ठे नासे जेडा लबनान दो बीबियां सुती हुई हैं बैरूत दो बीबियां सुती हैं एक हुसैन बादशाह दी धी है एक अमीर अल मोमिनीन दी धी है हाय करे त लफ्ज़ा दा एक दा नाम है मैं नाम घर चंदा ना चूंकि शिया दे अक्सरियत नु पता कोई नहीं
ਉਹਨਾਂ ਬੀਵੀਆਂ ਦੇ ਨਾਮ ਦਾ ਜਿੱਦਾਂ ਗਏ ਤਾਂ ਸਾਰੀਆਂ ਅੱਖਾਂ ਖੁੱਲੀਆਂ ਅਸਾਂ ਹੁਣ ਮੰਨ ਕੇ ਡਿੱਠਾ ਯਾਨੀ 20 ਸਾਲ ਦੀ ਜ਼ਾਕਰੀ ਦੇ ਤਜਰਬੇ 'ਚ ਇਹ ਹੁਣ ਇਸ ਦਫ਼ਾ ਵਾਈ ਡਿੱਠਾ 4 ਜਨਵਰੀ ਆਈ ਜਦੋਂ ਮੰਨ ਖੜੇ ਹੈ 2 ਬੀਬੀਆਂ ਦੀਆਂ ਮਜ਼ਾਰਾਂ ਹਨ ਇੱਕ ਖੌਲਾ ਬਿੰਤ ਉਲ ਹੁਸੈਨ ਦੂਜੀ ਸਫੀਆ ਬਿੰਤ ਅਮੀਰ ਅਲ ਮੋਮਿਨੀਨ ਮੈਂ ਪੁੱਛਿਆ ਇੱਥਾਂ ਕਿਵੇਂ ਦਫ਼ਨ ਹਨ ਅਜ਼ਾਦਾਰ ਰੋ ਕੇ ਆਖਿਆ ਤਾਂ ਕਿ ਕਿਆਮਤ ਜਦੋਂ ਸ਼ਾਮ ਪਈਆਂ ਵਹਿੰਦੀਆਂ ਜਿੱਥੇ ਛਣੀਆਂ ਨੂੰ ਥਾਈਂ ਦਫ਼ਨ ਕੀਤੀਆਂ ਤੇ ਰੋ ਕੇ ਆਦਾ ਖੜਾ ਆਈ ਕਫਨ ਦੀ ਉਮੀਦ ਨਾ ਰੱਖਾ ਏ ਅੱਗੇ ਢੇਰ ਬੇਕਫਨ ਸਮਾਈਆ ਨਾ ਅਲਹਮਦੁਲਿਲਾ ਮਾਲਿਕ ਜਜ਼ਾ ਖੈਰ ਦੇ ਬਿਸਮਿਲ੍ਲਾ ਕਰ ਜੀ ਮੈਂ ਨੌਕਰ ਅੱਗੇ ਢੇਰ ਮੈਂ ਬੇਕਫਨ ਸਮਾਈਆ ਨਾ ਬਸ ਖਤਮ ਤੁਹਾਡੀ ਤਵੱਜੋ ਕਰਾਵਣੀ ਆਈ ਤੇ ਵਹਿਣ ਪੜਨਾ ਚਾਹੁੰਦਾ ਮੀ ਚੁੱਕ ਇਹਦੇ ਸੁਣਨ ਵਾਲੇ ਲੋਕ ਹੈ ਤੇ ਮੈਂ ਡਿੱਠਾ ਸਕੂਤ ਮੈਂ ਆਪ ਸੁਚੇਂਦਾ ਰਿਹਾ ਜੋ ਐਸੇ ਅਜ਼ਾਦਾਰ ਤੇ ਫਿਰ ਸਕੂਤ ਕਿਉਂ ਮਿੱਟੀਆਂ ਤੇ ਬਹਿ ਕੇ ਰੋਵਣ ਵਾਲੇ ਮੋਮਨੋ ਚਾਹੁੰਦਾ ਜੋ ਆਖਿਰ ਤੱਕ ਰਮਜ਼ੀਆ 70 ਪੜ੍ਹਾਂ ਤੇ ਹਰ ਮੋਮਿਨ ਦੀ ਅੱਖ ਵਸ ਪਵੇ ਲੋਕ ਪਹੁੰਚਦੇ ਪਹੁੰਚਦੇ ਜਦੋਂ ਦਮਿਸ਼ਕ ਪਹੁੰਚੇ ਮਰਵਾਨ ਬਿਨ ਹਕਮ ਹਰਾਮੀ ਆਖਿਆ ਯਜ਼ੀਦ ਤੈਨੂੰ ਖਾ ਗਏ ਅਲੀ ਦੀ ਧੀ ਦਾ ਖੁਤਬਾ ਤੇਰੀ 200 ਰਿਆਸਤ ਤੇ ਹਕੂਮਤ ਆਈ ਉਹ ਮਨਵਾ ਗਈਏ ਉਹ ਮਨਵਾ ਗਈਏ ਮੋਬਾਈਲ ਬੰਦ ਕਰੋ ਜ਼ਿੰਦਗੀ ਹੋਈ ਉਹ ਮਨਵਾ ਗਈਏ ਮੈਂ ਨਮਾਜ਼ੀ ਦੀ ਭੈਣ ਹਾਂ ਸਰ ਚਾਹੇ ਸ਼ਰਾਬ ਦੇ ਨਸ਼ੇ 'ਚ ਬੈਠਾ ਆਈ ਇਹਨੂੰ ਕਤਲ ਹੁਸੈਨ ਖਾ ਗਿਆ ਹੀ ਹੈ ਕੁੱਤਾ ਪਰੇਸ਼ਾਨ ਰਹਿੰਦਾ ਆਈ ਮੇਰੇ ਸ਼ੀਆ ਸੁਨੀ ਵਾਜਬ ਉਲ ਇਤਰਾਮ ਯਜ਼ੀਦ ਕੋਸ਼ਿਸ਼ ਕੀਤੀ ਹੈ ਮਾਰ ਸਾਹਿਬ ਕਿ ਕਤਲ ਹੁਸੈਨ ਮੇਰੇ ਸਰ 'ਤੇ ਨਾ ਆਵੇ ਉਬੈਦੁੱਲਾ ਇਬਨ ਜ਼ਿਆਦ ਮਰਾਏ ਕਦੀ ਆਦਾ ਬਾਗੀਏ ਕਦੀ ਆਖੇ ਨਾ ਲੋ ਕਿਉਂ ਹੁਸੈਨ ਮਰਾਈ ਨਬੀ ਦਾ ਪੁੱਤਰ ਹੀ ਆਦਾ ਹੀ ਨਮਾਜ਼ ਨਾ ਪੜਦਾ ਇਹ ਛੁਪਾਵਣ ਦੀ ਕੋਸ਼ਿਸ਼ ਕਰੇਂਦਾ ਹੀ ਅੱਜ ਮਰਵਾਨ ਬਿਨ ਹਕਮ ਮਲਾਉਣ ਆਖੇ ਕੈਦਾਂ ਛੋੜ ਦੇ ਅਗਰ ਇਹ ਮਜ਼ੀਦ ਰਹੀ ਸੁਬਾ ਲੋਕ ਦਰਵਾਜ਼ੇ ਖੁਲਸਨ ਜ਼ਿੰਦਾਨ ਦੇ ਲੋਕ ਜ਼ਿੰਦਾਨ ਹੀ ਦਾਖਲ ਥੀ ਵਣੇ ਜ਼ਿੰਦਾਨ ਦੇਖ ਸਨ ਮੁਹੰਮਦ ਦੀ ਧੀ ਜ਼ਿੰਦਾਨ 'ਚ ਛੋੜ ਲੈ ਕੈਦਾਂ ਨਾਲ ਖੜਾਈ ਕੈਦੀਆਂ ਦੇ ਦਰਵਾਜ਼ਿਆਂ 'ਤੇ ਖੜਨ ਵਾਲਾ ਜਿਹੜਾ ਜ਼ਿੰਦਾਨ ਦਾ ਪਹਿਰੇਦਾਰ ਆਈ ਇਸ ਆਖਿਆ ਨਾ ਕੈਦਾਂ ਛੋੜ ਲੈ ਉਸ ਆਖਿਆ ਆਪਣੀ ਕਰੋ ਬੇਸ਼ੱਕ ਲੇਕਿਨ ਇਹਦਾ ਵੱਡਾ ਹੌਸਲਾ ਹੈ ਸਾਲ ਤਾਂ ਹੋ ਗਿਆ ਮੈਂ ਕੋ ਪਾਰੇ ਦੇਂਦੇ ਉਫ ਨਿੰਨੇ ਕੀਤੀ ਜ਼ੰਜੀਰ ਥੱਕ ਗਏ ਨੋਰ ਨਹੀਂ ਥੱਕੀਆਂ 24 ਚੋਂ 12 ਬਚ ਗਈਆਂ ਨਾਮ ਨਹੀਂ ਨਚਾਇਆ ਕਿਆ ਕਰਾਂ ਮਰਵਾਨ ਬਿਨਾ ਕਮਰ ਆਮੀ ਦੇ ਰਿੱਠਸ ਕੋਈ ਰਸੂਲ ਦੀ ਜ਼ਿਆਰਤ ਨਹੀਂ ਹੋਈ ਰਸੂਲ ਮਜਬੂਰ ਨਹੀਂ ਚਾਚਾ ਜੀ ਰਸੂਲ ਮਜਬੂਰ ਨਹੀਂ ਧੀਆਂ ਕਹਿ ਦੋ ਮੈਂ ਤਾਂ ਰਸੂਲ ਜ਼ਿਆਰਤ ਕਰਾਏ ਯਜ਼ੀਦ ਇਹਦਾ ਵੱਡਾ ਬੰਦਾ ਹੀ ਕੋਈ ਨਾ ਜੋ ਰਸੂਲ ਜ਼ਿਆਰਤ ਕਰਾਏ ਵਜ੍ਹਾ ਕਿਆ ਆਈ ਜੋ ਸ਼ਹਿਰ ਕਿਲਾ ਨੁਮਾਇਨ ਉਸ ਵੇਲੇ ਲੋਕ ਬਾਹਰ ਪਹੁੰਚ ਚੁੱਕੇ ਨੇ ਸਾਖੇ ਹੁਣ ਕਿਆ ਕਰੋ ਨਾ ਆਖੇ ਕਾਇਦਾ ਛੋੜ ਦੇ ਇਸ ਆਖੇ ਨਾ ਮੰਨੇ ਉਸ ਆਖੇ ਕਤਲ ਕਰਾ ਦੇ ਕਤਲ ਅੱਗੇ ਮੈਨੂੰ ਹੁਸੈਨ ਦਾ ਕਤਲ ਖਾ ਗਈ ਹੈ ਉਹਨਾਂ ਆਖਿਆ ਤੇ ਉਹ ਨਾ ਗਈ ਤਾਂ ਵੱਧ ਕੇ ਕਰੇ ਸੇ ਲੋਕਾਂ ਨੂੰ ਜ਼ਿੰਦਾਨ ਦੀ ਖਾਏ ਖਾਲੀ ਹਨ ਲੋਕ ਸਮਝ ਸਨ ਸਫਰਾਂ 'ਚ ਮਰ ਗਈਆਂ ਇਸ ਕੁੱਤੇ ਸ਼ਰਾਬ ਪੀਤੀ ਹੋਈ ਹੈ ਡੂ ਸਿਪਾਹੀ ਭੇਜਿਸ ਆਦੇ ਵਜੋਂ ਬਿਮਾਰ ਨੂੰ ਸਾਡਾ ਜ਼ਿੰਦਾਨ ਦੇ ਦਰਵਾਜ਼ੇ ਤੇ ਸਿਪਾਹੀ ਸਾਈ ਚਾਵਨ ਵਾਲਿਓ ਕੜੀਆਂ ਹਲਾਈਆਂ ਨੇ ਕੜੀ ਨਾਲ ਕੜੀ ਜੋ ਲੱਗੀ ਏ ਸਰ ਜਾ ਗਿਆ ਦਾ ਸ਼ਰਮ ਨੀ ਆਂਦੀ ਮੇਰਾ ਨਾ ਚਾਇਆ ਮੇਰੇ ਥੱਕੇ ਹੋਏ ਪਰਦਾਦਾਰ ਜਗਾ ਨੀ ਅਲਹਮਦੁਲਿਲਾ ਮਾਲਿਕ ਜਜ਼ਾ ਖੈਰ ਦੇਵੀ ਕੋਸ਼ਿਸ਼ ਕਰੇ ਜੇ ਸੀਨਾ ਨਾ ਨੁਖੀ ਤਾਂ ਮਾਤਮ ਦੀ ਤਿਆਰੀ ਕਰੇ ਸਈਆਂ ਦਾ ਦੈਨਾ ਸੱਡਿਆ ਮੇਰੇ ਪਰਦਾਦਾਰ ਜਾ ਗਏ ਅੰਦਰੋਂ ਵਹਿਣ ਆਏ ਜ਼ਿੰਦਾਨ ਦੇ ਬਾਏ ਕਰੋ ਕਿਆ ਦੀਏ ਘਬਰਾ ਨਹੀਂ ਮੈਂ ਕੋਈ ਸੁੱਤੀ ਹਾਂ
ਬੀਬੀ ਆਂਦੀ ਹੈ ਜਦਾਂ ਦੀ ਕਰਬਲਾ ਲੁੱਟੀਆਂ ਮੈਂ ਬੱਚਾਂ ਦੀ ਵਧੀਆਂ ਜੋ ਹੁਸੈਨ ਦੀ ਨਸਲ ਬਚਾਵਾਂ। ਨਹੀਂ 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 ਥੱਕ ਕੇ ਨਹੀਂ ਮੈਂ ਬੀਬੀ ਦੀ ਗੁਰਬਤ ਖੜਾ ਪੜਦਾ। ਬਿਸਮਿਲਾ ਕਰਾਂ ਜ਼ਿੰਦਗੀ ਉਹਨੇ ਚਾਰ ਵੈਣ ਕਰਨਿਮ ਰੋ ਪਿਓ ਉਸ ਲਫਜ਼ਾਈ ਕਰ ਛੋੜੀ ਮਾਂ ਹੁਸੈਨ ਦੀ ਨਸਲਾਂ ਨੂੰ ਕਹੇ ਦਾ ਮਾਂ ਤਾਂਜ ਨਾ ਮੜਾਵੀ ਬਾਈ ਨਈਅਰ। ਜਿਸ ਵੇਲੇ ਅੰਦਰੋਂ ਵੈਣ ਆਇਆ ਜੀ ਕਰਬਲਾ ਦੇ ਬਾਦ ਮੈਂ ਸੁੱਤੀ ਕੋਈ ਨਾ ਇਹ ਲਫ਼ਜ਼ ਮੈਂ ਕੱਲ ਸ਼ਾਹ ਕੋਟ ਆਖੇ ਇੱਕ ਮੋਮੇ ਨੂੰ ਟੀਕਣ ਆਇਆ ਦੇ ਲੁਕਾ ਨਹੀਂ ਮੈਂ ਆਖਿਆ ਕਰਬਲਾ ਤੋਂ ਬਾਅਦ ਸਿਰਫ ਆਪਣੀ ਮਰਜ਼ੀ ਨਾਲ ਨਹੀਂ ਸੁੱਤੀ ਮੈਨੂੰ ਮਾਫੀ ਦੇ ਸੋ ਸਹਿਦੋ ਤੁਹਾਡੀ ਦਾਦੀ ਦੀ ਗੁਰਬਤ ਦੀ ਕਸਮ ਹੈ ਮੇਰੇ ਲਫ਼ਜ਼ ਨਹੀਂ ਇਹ ਕਾਲੇ ਮੈਂ ਦੀਨ ਸੈਦ ਦੇ ਲਫ਼ਜ਼ ਮਾਲਕ ਜ਼ਿੰਦਗੀ ਦਰਾਜ ਕਰੇ ਗੁਜਰਾਤ ਤੂੰ ਮੇਰੇ ਤੂੰ ਪਹਿਲੇ ਉਹ ਪੜਦੇ ਪੈਲ ਬੀਬੀਆਂ ਦੀਆਂ ਕਰਬਲਾ ਤੂੰ ਲੈ ਕੇ ਸ਼ਾਮ ਤਾਈ ਮੈਂ ਸੁੱਤੀ ਕੋਈ ਨਾ ਕਿਉਂ ਨਾ ਸੁੱਤੀ ਬੀਬੀਆਂ ਦੀ ਅਕਬਰ ਦੇ ਕਾਤਲ ਮੈਨੂੰ ਫੁੱਲਾਂ ਨਾਲ ਜਗਾਉਂਦੇ ਨਹੀਂ ਥੱਕ ਗਏ ਹੋ ਥੱਕ ਗਏ ਹੋ। ਬਿਸਮਿਲਾ ਕਰਾਂ ਬਿਮਾਰ ਨੂੰ ਮੇਰਾ ਪੁੱਤਰ ਬਹਿਵਾ ਨਹੀਂ ਮੈਂ ਪਿੱਛੇ ਭੇਜ ਦੇ ਗੈਰਤਮੰਦੋ ਪੁੱਛਾ ਨੇ ਬਿਮਾਰ ਆਦੇ ਕਿਉਂ ਆਏ ਹੋ ਆਦੇ ਨਾਮ ਨਹੀਂ ਆਉਂਦਾ ਤੈਨੂੰ ਯਜ਼ੀਦ ਬੁਲਾਏ ਸੈਯਦ ਆਦੇ ਤੂੰ ਟੁਰ ਮੈਂ ਸੰਗਤੀ ਜਗਾ ਨਾ ਕਰੋ ਸਵਾਲ ਕਿਹੜਾ ਸੰਗਤੀ ਜਗਾਏ ਮੇਰੇ ਇਮਾਮ ਪੰਜ ਸਾਲ ਦਾ ਚਿੱਟੇ ਵਾਲਾ ਵਾਲਾ ਪੁੱਤਰ ਜਗਾਏ ਮੋਂਡੇ ਨਹੀਂ ਹਲੇ ਮੇਰੇ ਇਮਾਮ ਪੁੱਤਰ ਦੇ ਮੂੰਹ ਤੇ ਮੂੰਹ ਰੱਖਾ ਗੁਲਾਬੀ ਇਤਰ ਦੇ ਕਤਰੇ ਡੱਠੇ ਨ ਮੁਹੰਮਦ ਬਾਕਰ ਆਖੋ ਲੀਏ ਬਾਬੇ ਦੇ ਗੱਲ ਚ ਬਾਈ ਪਾ ਗਿਆ ਦਾ ਰੋਦਾ ਕਿਉਂ ਏ ਭੈਣ ਦੀਆਂ ਕੜੀਆਂ ਯਾਦ ਆਈਆਂ ਨੀ ਯਾ ਦਸਾ ਪਿਓ ਦਾ ਕਫਲ ਯਾਦ ਆਈ ਸਯਾਦਾ ਦਾ ਰੁਆ ਨਹੀਂ ਪੇਸ਼ੀ ਤੇ ਬਣਨੇ ਅਲਹਮਦੁਲਿਲਾ ਅਲਹਮਦੁਲਿਲਾ ਉੱਠੀ ਪੇਸ਼ੀ ਤੇ ਬਣਨੇ ਬਿਸਮਿਲਾ ਕਨਾ ਜਦਾਂ ਪੇਸ਼ੀ ਦਾ ਨਾਂ ਆਏ ਆਦੇ ਬਾਬਾ ਇਸੇ ਲੈ ਪੇਸ਼ੀ ਬਾਬਾ ਰਾਤ ਦਮ ਗਈਏ ਬਾਬਾ ਹਰ ਕਹਿੰਦੀਆਂ ਪੇਸ਼ੀਆਂ ਦਿਲ ਨੂੰ ਆਉਂਦੀਆਂ ਨੇ ਸਾਰੀ ਅੱਧ ਰਾਤ ਨੂੰ ਕਿਉਂ ਏ ਫਰਮਾਏ ਬੱਚੜਾ ਦਿਲ ਨੂੰ ਲਾਦੀਆਂ ਆਉਂਦੀਆਂ ਜਿਲਾਂ ਦਾ ਵਤਨ ਆਪਣਾ ਹੋਵੇ ਅੱਜ ਸ਼ਾਮ ਦੇ ਕਹਿੰਦੀਆਂ ਭਲੋ ਵੀ ਜਿਹੜੇ ਰੋ ਪਏ ਆਖਰੀ ਡੂਵੇਣ ਬਿਮਾਰ ਪੁੱਤਰ ਨੂੰ ਜਗਾਏ ਟੁਰਨ ਲੱਗਾ ਅੰਦਰੋਂ ਅਲੀ ਦੀ ਧੀ ਦਵੈਣ ਬੀਬੀ ਆਦੀ ਕੱਲਿਆਂ ਕਿੱਡੇ ਪਵੈਂਦੇ ਹੋ ਆਵਾਜ਼ ਆਈ ਅੰਮਾ ਦਰਬਾਰ ਚ ਪੇਸ਼ੀ ਏ ਬੀਬੀ ਆਦੀ ਅੱਗੇ ਮੈਂ ਰਲਿਆਉਂਦੀਆਂ ਹੈ ਮੱਜ ਥੱਕ ਪਏ ਹੋ ਅੱਜ ਕੱਲੇ ਪਵੈਂਦੇ ਆਦੇ ਨਾ ਅੰਮਾ ਮਜਬੂਰੀ ਹੈ ਬੀਬੀ ਆਦੀ ਕਿਹੜੀ ਮਜਬੂਰੀ ਆਵਾਜ਼ ਆਈਏ ਮੈਂ ਤਾਂ ਢੇਰ ਦੇਰ ਯਜ਼ੀਦ ਖੜਾ ਹੈ ਰੋ ਕੇ ਆਦੀ ਦਰਵਾਜ਼ੇ ਤੇ ਆ ਮੈਂ ਕੋ ਮੂੰਹ ਚੁਮਾ ਬਿਮਾਰ ਦੇ ਖੁਸ਼ ਕੋਟਾਂ ਤੇ ਬਹੁਤ ਸਾਰੇ ਕਿਆ ਦੀ ਖਬਰਾਂ ਦਾ ਕਿਉਂ ਹੈ ਮੈਂ ਕੋਈ ਪਹਿਲੀ ਦਫਾ ਖੜਨਾ ਹੈ ਉਹ ਦਰਬਾਰ ਜਿੱਥਾ ਮੈਂ ਨੌ ਨੌ ਘੰਟੇ ਖੜੀ ਰਹੀ ਹਾਂ ਸੁਭਾਨ ਅੱਲਾ ਸੁਭਾਨ ਅੱਲਾ ਜਿੱਥਾ ਮੈਂ ਜਿੱਥਾ ਨੌ ਨੌ ਘੰਟੇ ਖੜੀ ਰਹੀ ਹਾਂ ਸੱਜਾਦ ਕੱਲਿਆਂ ਨਾ ਮੰਨਣ ਡੇ ਸਾਂ ਆਖਰੀ ਵੈਣ ਇਹ ਲਫ਼ਜ਼ ਪੰਜ ਰਬੀਉਲ ਅਵਲ ਬਾਬੇ ਖਾਦਮ ਹੁਸੈਨ ਸ਼ਾਹ ਦੀ ਬੇਟੀ ਦੀ ਮਜਲਿਸ ਅਲੀ ਹੁਸੈਨ ਸ਼ਾਹ ਕੋਲੋਂ ਬਾਈ ਨੁਸਰਤ ਅਬਾਸ ਮੈਂ ਪੰਜ ਨੂੰ ਲਫ਼ਜ਼ ਆਖੇ ਇਹਨਾਂ ਸਤਰਾਂ ਤੇ ਮਿੰਬਰ ਛੋੜ ਦਿੱਤਾ ਗੈਰਤਮੰਦੋਂ ਬੀਬੀ ਦੀ ਜੁਰਤ ਸੁਣੇ ਬੀਬੀਆਂ ਦੀ ਅੰਮਾ ਫਿਜ਼ਾ ਕੱਲਿਆਂ ਨਾ ਮੰਨਣ ਡੇ ਸਾਂ ਮੈਂ ਤੇਰੇ ਨਾਲ ਵੰਨਣਾ ਅੰਮਾ ਫਿਜ਼ਾ ਤੂੰ ਇੰਟਰ ਨਹੀਂ ਤੇਰੇ ਨਾਲ ਸੱਜੇ ਫਿਜ਼ਾ ਸੈਣ ਖੱਬੇ ਆਲੀਆ ਸੈਣ ਜਿਹੜੇ ਚੁੱਪ ਕਰਕੇ ਬੈਠੇ ਡਿਓ ਜੀ ਤੁਹਾਡੀ ਵਾਸਤੇ 70 ਰੁਪਿਆ ਅੱਗੇ ਸੱਜਾਦ ਜਦ ਦਰਬਾਰ ਚ ਦਾਖਲ ਥੇ
تخت تے بیٹھو یا کتا شراب پی کے جام رکھیے اس پہلی رات ستا نہیں لاندا اے تاج لہا کے سجاد قدمت رکھا اس آدھے سجاد وطن ٹر ون نالے مینوں چھوٹی جئی غلطی معاف کر دے پہلی خون دی الٹی آئی آدھے شرم نہیں وی آدھی میرا ماد برقع معمولی آئی جاندی ماد جلازاد رات لے اٹھے آئے تیرے شہر چ بغیر چادر جوانی مارو زندگی ہونے جی جی میں جنا گل سمجھیے شاہ جی انہوں کی ہائے نکلی آدھے مینو معمولی جی غلطی معاف کر دے جی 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 میں نوکر ہاں سونیا بھائی کھڑیاں کر کے پھر آدھے ہو میرے امام نو آخا جی میں نوکر ہاں ہر آزادار کا نوکر ہاں بیٹھے سارے آزادار لیکن کئی شرم کر کے بیٹھے رون تاری ضیافت ایمانی واسطے آخری 70 پیادہ خون دی الٹی آئی بی بی سہارا دت آدھے سجاد وطن ٹرون کیڑا وطن مدینہ سیدا دیو نانے دے نجف ٹرون آدھے ڈاڈے دے شہرے سجاد کربلا بابے دی نگری ہے تیڈا کیڑا وطن ہے رو کیا دے میرا او وطن ہے جتھا راش ڈھیر ہوئے ٹرن دا رہا نہ لبے کوئی ویلے موال اس بازار کوئی ویلے اس بازار بی بی دی جرا سنے نے آج حسین تخت بان لیا کہ سجاد سڈوائم وطن ٹرمن سید آدھے فیصلہ میری ماد آدھے ونڈنا پوسی آدھے سجاد ونڈنا پوسی سید آدھے نونیا این کلام دا رخ بدلے تلوار دے دستے چا ہاتھ پائیس آدھے سجاد شام دمشق دے بارو لوگ پہنچ چکن لوگاں صبح لے زندان دیکھنے لوگاں دیکھنا ہے تیری اممہ کہیں دے اگے تیری ماں دے خطبے میری حکومت مکاگے سجاد وطن ٹرون ونڈا پوسی سیدہ دے نہ ونیا کے کرے سے ایک کتے لے جا بدلایا دے نہ گیوں میں قتل کرا دے سا سائی چاوانا لے اگے پوتر دی کان پیچھے کھڑی آئی ہون چپ کر کے پوتر دی بہن آپ کے پیچھا ہٹائیے سا پیو دے لے جج بول کیا دیے بے وارس نہ سمیں جگے چپ آئے ماج پھر دیا کہ سمجھائی میں باغی دی بھینہ میں نمازی دی بھینہ آج دسی ولیاں